ਹੈਲੋ ਗਾਇਸ, ਅੱਜ ਮੈਂ ਤੁਹਾਨੂੰ ਦੱਸਾਂਗਾ ਇੱਕ ਇਹੋ ਜਿਹੀ ਵੈਬਸਾਈਟ ਜਿਸ ਦੇ ਦੁਆਰਾ ਤੁਸੀਂ ਕਿਸੇ ਵੀ ਹਾਰਡਵੇਅਰ ਨੂੰ ਘਰ ਬੈਠੇ ਹੀ ਫ੍ਰੀ ਚ ਟਰਬਲ ਸ਼ੂਟ ਕਰ ਸਕਦੇ ਹੋ ਜਾਂ ਠੀਕ ਕਰ ਸਕਦੇ ਹੋ। ਜੇਕਰ ਤੁਹਾਡੀ ਇਲੈਕਟ੍ਰੋਨਿਕ ਚੀਜ਼ ਖਰਾਬ ਹੋ ਗਈ ਹੈ, ਤੁਸੀਂ ਉਸ ਨੂੰ ਘਰ ਬੈਠੇ ਹੀ ਠੀਕ ਕਰ ਸਕਦੇ ਹੋ। ਉਹ ਵੈਬਸਾਈਟ ਦਾ ਨਾਮ ਹੈ ifixit.com। ਠੀਕ ਹੈ ਜੀ। ਬਹੁਤ ਹੀ ਵਧੀਆ ਵੈਬਸਾਈਟ ਹੈ। ਇਹਦੇ ਤੁਹਾਨੂੰ ਹਰ ਇੱਕ ਚੀਜ਼, ਕੱਪੜੇ ਤੋਂ ਲੈ ਕੇ ਅਪਲਾਇੰਸਸ, ਕੈਮਰਾ, ਕਾਰ ਐਂਡ ਟਰੱਕ ਹਾਰਡਵੇਅਰ, ਫੋਨ, ਪੀਸੀ, ਮੈਡੀਕਲ ਡਿਵਾਈਸ, ਮੈਕ, ਹਾਊਸ ਹੋਲਡ ਸਕਿੱਲਸ ਸਿੱਖਣੀ ਹੈ, ਕੋਈ ਟੈਬਲੇਟਸ, ਟੂਲਸ, ਵਾਹੀਕਲਸ, ਤੁਸੀਂ ਆਪ ਟਰਬਲ ਸ਼ੂਟ ਕਰ ਸਕਦੇ ਹੋ ਵੀ ਕੋਈ ਖਰਾਬੀ ਆ ਗਈ ਉਹਦੇ ਵਿੱਚ। ਜੇ ਕੋਈ ਤੁਹਾਡਾ ਕੋਈ ਫੋਨ ਹੈ, ਜਿਵੇਂ ਤੁਹਾਡੇ ਕੋਲ ਐਪਲ ਆਈਫੋਨ ਹੈ, ਠੀਕ ਹੈ ਜੀ, ਇਹ 'ਚ ਕੋਈ ਤੁਹਾਨੂੰ ਦਿੱਕਤ ਆ ਗਈ ਹੈ, ਜਿਵੇਂ ਆਈਫੋਨ 17 ਪ੍ਰੋ ਮੈਕਸ ਹੈ, ਜੇ ਤੁਸੀਂ ਬੈਟਰੀ ਰਿਪਲੇਸ ਕਰਨੀ ਹੈ ਜਾਂ ਤਾਂ ਬੈਕਲੈਸ ਲਾਉਣਾ ਹੈ, ਠੀਕ ਹੈ ਜੀ, ਤੁਸੀਂ ਆਪ ਹੀ ਕਰ ਸਕਦੇ ਹੋ ਸਾਰਾ ਕੁਝ। ਜਿਵੇਂ ਇੱਥੇ ਬਲੈਕਲੈਸ ਕਰਾਂਗੇ ਕਲਿੱਕ ਆਪਾਂ, ਇੱਥੇ ਤੁਹਾਨੂੰ ਦੱਸਿਆ ਹੋਇਆ ਵੀ ਉਹਨੇ ਤੁਹਾਨੂੰ ਕੀ ਕੀ ਚੀਜ਼ ਚਾਹੀਦੀ ਇਹਦੇ ਵਾਸਤੇ। ਇੱਥੇ ਬਾਇੰਗ ਗਾਈਡ ਵੀ ਦੱਸੀ ਵੀ ਕੀ ਤੁਹਾਨੂੰ ਟੂਲਸ ਕਿਹੜੇ ਕਿਹੜੇ ਚਾਹੀਦੇ ਨੇ, ਠੀਕ ਹੈ ਜੀ। ਆਹ ਸਾਰੇ ਸਟੈਪ ਤੁਹਾਨੂੰ ਕਰਨੇ ਪੈਣਗੇ, ਠੀਕ ਹੈ ਜੀ। ਇਹਦੇ ਨਾਲ ਤੁਹਾਡਾ ਸਾਰਾ ਕੰਮ ਹੋ ਜਾਵੇਗਾ, ਠੀਕ ਹੈ ਜੀ। ਜਿਵੇਂ ਤੁਹਾਡੇ ਕੋਲ ਕੋਈ ਵਹੀਕਲ ਹੈ, ਉਹਦੇ 'ਚ ਕੋਈ ਪ੍ਰੋਬਲਮ ਆ ਗਈ, ਜਿਵੇਂ ਤੁਹਾਡੇ ਕੋਲ ਮੰਨ ਲਓ ਮੋਟਰਸਾਈਕਲ ਹੈ, ਜਿਵੇਂ ਬਜਾਜ ਡਿਸਕਵਰ ਮੋਟਰਸਾਈਕਲ ਹੈ, ਇਹ ਸਟਾਰਟ ਨਹੀਂ ਹੋ ਰਿਹਾ। ਆਪਾਂ ਇੱਥੇ 4 ਆਨਸਰ ਦਿੱਤੇ ਹੋਏ ਨੇ ਇਹਦੇ, ਇਟ ਕੈਨ ਸਟਾਰਟ। ਤੁਹਾਨੂੰ ਦੱਸਿਆ ਹੋਇਆ ਹੈ ਕੀ ਕੁਝ ਚੈੱਕ ਕਰਨਾ ਪਏਗਾ। ਤੁਹਾਨੂੰ ਬੈਟਰੀ ਚੈੱਕ ਕਰਨੀ ਪਏਗੀ, ਫਿਊਲ ਚੈੱਕ ਕਰਨਾ ਪਏਗਾ, ਸਪਾਰਕ ਪਲੱਗ ਜਿਹੜਾ ਇਗਨੀਸ਼ਨ ਕਰਦਾ ਉਹ ਚੈੱਕ ਕਰਨਾ ਪਏਗਾ, 에ਅਰ ਫਿਲਟਰ ਚੈੱਕ ਕਰਾਓ, ਕਾਰਬੋਰੇਟਰ, ਸਾਰਾ ਕੁਝ ਸਟੈਪ ਬਾਏ ਸਟੈਪ ਤੁਹਾਨੂੰ ਦੱਸਿਆ ਹੋਇਆ ਵੀ ਤੁਹਾਨੂੰ ਕੀ ਕੁਝ ਚਾਹੀਦਾ ਉਹਦੇ ਵਾਸਤੇ, ਠੀਕ ਹੈ ਜੀ। ਬਲੈਕ ਸਮੋਕ ਮਾਰ ਰਿਹਾ ਮੋਟਰਸਾਈਕਲ ਦੀ, ਸਪੀਡ ਸ਼ੇਕ ਕਰਦਾ, ਕਨੈਕਸ਼ਨ ਨਹੀਂ ਹੈਗਾ ਬੈਟਰੀ 'ਤੇ, ਐਵਰੀਥਿੰਗ ਤੁਸੀਂ ਆਪ ਹੀ ਫਿਕਸ ਕਰ ਸਕਦੇ ਹੋ। ਜੇਕਰ ਤੁਹਾਨੂੰ ਇੰਗਲਿਸ਼ ਆਉਂਦੀ ਹੈ, ਜੇ ਇੰਗਲਿਸ਼ ਨਹੀਂ ਵੀ ਹੁੰਦੀ ਤੁਸੀਂ ਇਸ ਵੈਬਸਾਈਟ ਨੂੰ ਟਰਾਂਸਲੇਟ ਕਰ ਸਕਦੇ ਹੋ। ਫੀਚਰ ਹੁੰਦਾ ਟਰਾਂਸਲੇਟ ਦਾ ਕ੍ਰੋਮ ਦੇ ਵਿੱਚ, ਜਦੋਂ ਤੁਸੀਂ ਲੈਂਗੁਏਜ ਸਿਲੈਕਟ ਕਰਕੇ ਪੰਜਾਬੀ 'ਤੇ ਕਲਿੱਕ ਕਰ ਦੋਗੇ ਤਾਂ ਸਾਰੀ ਵੈਬਸਾਈਟ ਪੰਜਾਬੀ 'ਚ ਕਨਵਰਟ ਹੋ ਜਾਏਗੀ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਆਪ ਹੀ ਆਪਣੀ ਮਦਦ ਕਰ ਸਕਦੇ ਹੋ। ਜੇਕਰ ਕੋਈ ਮਾਮੂਲੀ ਕੋਈ ਟਰਬਲ ਸ਼ੂਟ ਕਰਨਾ ਕਿਸੇ ਚੀਜ਼ ਨੂੰ, ਤੁਹਾਨੂੰ ਦੁਕਾਨ 'ਤੇ ਜਾਣ ਦੀ ਲੋੜ ਨਹੀਂ, ਤੁਸੀਂ ਆਪ ਹੀ ਕਰ ਸਕਦੇ। ਬਹੁਤ ਸਾਰੀ ਹੈਲਪ ਇਹਦੇ 'ਚ ਫ੍ਰੀ ਮਿਲ ਜਾਏਗੀ ਤੁਹਾਨੂੰ, ਠੀਕ ਹੈ ਜੀ। ਬਾਏ ਬਾਏ ਗਾਇਸ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਜੇ ਤੁਹਾਨੂੰ ਮੈਂ ਇਸ ਵੀਡੀਓ 'ਚ ਕੋਈ ਹੈਲਪ ਕੀਤੀ ਹੈ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਵੀ ਕਰ ਦਿਓ।